ਅੱਛਾ ਜੀ, ਉਸ ਵਕਤ ਮੈਂ ਇਕੱਲਾ ਸਾਂ, ਦੀਗਰ ਦਾ ਟਾਈਮ ਸੀ, ਨਿੱਕੇ ਨਿੱਕੇ ਬੂਟੇ ਸਨ, ਹੈਡ ਬੱਲੋ ਕਿਆ ਤਾਂ ਥੱਲੇ ਇਕੱਲਾ ਲਗਾ ਫਿਰਦਾ ਸਾਂ, ਅਤੇ ਮੈਂ ਉਹ ਆਵਾਜ਼ ਸੁਣੀ ਜਿਹਦਾ ਮੈਂ ਪਹਿਲੇ ਤੁਹਾਨੂੰ ਸੁਣਾ ਚੁੱਕਾ ਵਾਂ। ਆਵਾਜ਼ ਸੁਣੀ ਮੈਂ ਚੁਫੇਰੇ ਵੇਖਿਆ, ਬਈ ਕੋਈ ਬੰਦਾ ਨਹੀਂ, ਕੋਈ ਆਵਾਜ਼ ਪਤਾ ਨਹੀਂ ਕਿੱਥੋਂ ਹੋ ਰਹੀ ਹੈ। ਉਹ ਮੈਨੂੰ ਪਿਛਲੀ ਗੱਲ ਯਾਦ ਆਈ ਅਤੇ ਮੈਂ ਆਖਿਆ ਹਾਂ ਮਾਂ ਜੀ, ਕੀ ਗੱਲ? ਉਹ ਮਾਂ ਨੇ ਆਖਿਆ ਵੀ ਇੱਥੋਂ ਤੋਂ ਇੱਕ ਦਿਨ ਜਾਣਾ, ਹੁਣ ਕਿੱਥੇ ਜਾਏ? ਹੁਣ ਮੈਂ ਭਾਈ ਜੀ, ਪੁੱਤਰੋ ਅਤੇ ਬੱਚਿਓ ਅਤੇ ਭਰਾਵੋ, ਮਿਹਰਬਾਨੋ, ਮੈਂ ਸੁਣਿਆ ਸੀ ਮੌਲਵੀਆਂ ਕੋਲੋਂ ਗੱਲ ਵੀ ਅੱਗੇ ਜੰਨਤ ਹੈਗੀ, ਉਹਦੇ 'ਚ ਐਸਾ ਹੋਜੇਗਾ। ਹੁਣ ਮੈਨੂੰ ਕੀ ਪਤਾ ਆਖਣਾ ਕਿ ਨਹੀਂ ਆਖਣਾ, ਮੈਂ ਤਾਂ ਸੁਣੀ ਸੁਣੀ ਆਖ ਦਿੱਤੀ। ਮੈਂ ਕਿਹਾ ਮਾਂ, ਮੈਂ ਸੁਣਿਆ ਵੀ ਹੈਗਾ ਇੱਕ ਜਗ੍ਹਾ ਜਿੱਥੇ ਰੁੱਖ ਬੜੇ ਨੇ, ਛਾਂ ਬੜੀ ਨੇ, ਫਲ ਬੜੇ ਨੇ, ਫਿਰ ਸ਼ਰਾਬਨ ਤਹੂਰਾ, ਦੁੱਧ ਦੀਆਂ ਨਹਿਰਾਂ, ਸ਼ਹਿਦ ਦੀਆਂ ਨਹਿਰਾਂ, ਸ਼ਰਾਬਨ ਤਹੂਰਾ ਦਾ 70-72 ਹੂਰਾਂ ਹੈ ਜੀ, ਅਤੇ ਮੌਜਾਂ ਹੀ ਮੌਜਾਂ। ਮੈਂ ਇਹਨਾਂ ਨੂੰ ਕੋਈ ਕੰਮ ਕਰ ਨਹੀਂ ਅਤੇ ਵਿਹਲੇ ਖਾਓ, ਤਾਂ ਮੌਜਾਂ ਹੀ ਮੌਜਾਂ ਨੇ, ਅਤੇ ਜਦੋਂ ਆਖੇ ਮੈਂ ਉੱਥੇ ਨਾ ਚਲਾ ਜਾਵਾਂ। ਮਾਂ ਨੂੰ ਇਹ ਗੱਲ ਬਾਬਾ ਜੀ ਮਾੜੀ ਲੱਗ ਗਈ, ਉਹਨੇ ਆਖਿਆ ਹਾਏ, ਤੂੰ ਚੰਗਾ ਦਰਵੇਸ਼ ਲੱਗਾ, ਹੁਣ ਮਾਂ ਨੂੰ ਫੜ ਕੇ ਉਹਨੂੰ ਰਮਨ ਤੁਰ ਪਏ। ਮਾਂ ਭੁੱਲ ਗਈ, ਉਹ ਧੂਰਾ ਯਾਦ ਰਹੀ ਹੈ, ਤੂੰ ਚੰਗਾ ਦਰਵੇਸ਼ ਲੱਗਾ ਬੋਲਣ। ਮੈਂ ਜੀ ਉਹ ਗੱਲਾਂ ਜਿਹੜੀਆਂ ਮੈਂ ਸੋਚਿਆ ਵੀ ਇਨਸਾਨੀ ਦੇਣ ਬਰਦਾਸ਼ਤ ਨਹੀਂ ਕਰੇਗਾ, ਉਹ ਮੈਂ ਅਕਲ ਨਹੀਂ ਬਰਦਾਸ਼ਤ ਕਰੇਗੀ ਉਹਨਾਂ ਨੂੰ, ਉਹ ਮੈਂ ਛੱਡ ਦਿੱਤੀ, ਅਤੇ ਬਾਕੀ ਦੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਧਰਤੀ ਮਾਂ ਨੇ ਚੁੰਮ ਕੇ ਮੂੰਹ ਮੱਥਾ ਸੀਨੇ ਲਾ ਕੇ ਮੈਨੂੰ ਸਮਝਾ ਦਿੱਤਾ ਹੈ, ਵੇ ਹੂਰਾਂ ਵਾਸਤੇ ਜਾਨੀਆਂ ਲੋਭੀ ਆਵੇ, ਪਾਕ ਮਾਂ ਦਾ ਸਾਗ ਭੁਲਾ ਦਿੱਤਾ ਹੈ। ਹੂਰਾਂ ਵਾਸਤੇ ਉਹਨੂੰ ਇਹ ਕੰਮ ਨਹੀਂ ਕੋਈ, ਵੇ ਹੂਰਾਂ ਵਾਸਤੇ ਜਾਨੀਆਂ ਲੋਭੀ ਆਵੇ, ਪਾਕ ਮਾਂ ਦਾ ਸਾਗ ਭੁਲਾ ਦਿੱਤਾ ਹੀ, ਵੀ ਕਿਹੜਾ ਮੂੰਹ ਚਾ ਕੇ ਜੰਨਤ ਵੜੇਗਾ ਤੂੰ, ਮੇਰਾ ਖਾ ਕੇ ਕਿਵੇਂ ਭੁਲਾ ਦਿੱਤਾ। ਕਿਹੜਾ ਮੂੰਹ ਜਾ ਕੇ ਜੰਨਤ ਵੜੇਗਾ ਤੂੰ, ਮੇਰਾ ਖਾ ਕੇ ਕਿਵੇਂ ਭੁਲਾ ਦਿੱਤਾ ਹੈ। ਤੈਨੂੰ ਰੋਲੂਆ ਸਾਂਭਿਆ ਪਾਲਿਆ ਮੈਂ, ਤੇਰਾ ਐਬ ਸਵਾਬ ਲੁਕਾ ਦਿੱਤਾ ਹੈ। ਗੱਲ ਤਾਂ ਖਤਰਨਾਕ ਹੈ, ਪਰ ਮੈਂ ਆਖ ਦੇਣਾ ਵਾਂ, ਇੱਕ ਖੁੱਡ ਵਿੱਚੋਂ ਵੇ ਡੰਗ ਦੋ ਖਾਵੇ, ਮੋਮਨ ਨਹੀਂ ਹੈ ਸਾਈਂ ਫਰਮਾ ਦਿੱਤਾ ਹੈ। ਦੂਜੀ ਵਾਰੀ ਲੱਗਾ ਨਾਮ ਵਾਲ ਬਣੀਆਂ ਛੱਡੀਆਂ ਸ਼ਿੰਗਾਰੀਆਂ ਰਹਿਣ ਨੂਰਾਂ ਅਸਾਂ ਲਾ ਦਿਲਾਂ ਤੋਂ ਚਾ ਦਿੱਤਾ ਹੈ ਨੰਗੇ ਰੜੇ ਤੇ ਰਹਿਣ ਕਬੂਲ, ਸਾਨੂੰ ਫਕਰ ਰਹਿਣ ਆਜ਼ਾਦ ਸਿਖਾ ਦਿੱਤਾ ਹੈ। ਨੰਗੇ ਰੜੇ ਤੇ ਰਹਿਣ ਕਬੂਲ, ਸਾਨੂੰ ਫਕਰ ਰਹਿਣ ਆਜ਼ਾਦ ਸਿਖਾ ਦਿੱਤਾ ਹੈ। ਕਦੋਂ ਉਹਦੀ ਖੁਦਾਈ ਦੇ ਸਾਮੂਨ ਕਰ, ਉਸ ਵਕਤ ਹੀ ਜਰਦਾ ਹੋਰਾਂ ਨੂੰ ਪਾ ਦਿੱਤਾ ਹੈ। ਅੱਛਾ, ਇਹ ਹੁਣ ਮੈਨੂੰ ਪਿਛਲੀ ਗੱਲ ਜਿਹੜੀ ਮਾਨਸ ਰਹੀ, ਜਿਹੜੇ ਸਾਡੇ ਵੜ ਕੇ ਜਿਵੇਂ ਰਹੇ ਨੇ, ਉਹ ਮੈਨੂੰ ਗੱਲ ਯਾਦ ਕਰੇ ਵੀ ਇੰਝ ਅਸਾਂ ਤੂੰ ਜ਼ਿੰਦਗੀ ਉਤਾਰੀ ਹੈ ਅਤੇ ਤੂੰ ਰਾਮਗੜ ਤੁਰ ਗਏ, ਤੂੰ ਕਿਵੇਂ ਦੱਸਦੇ, ਤਾਂ ਆਪਣੇ ਆਪ ਨੂੰ ਸਿਆਂਦਾ ਨਹੀਂ ਪਿਆ, ਕੱਢ ਵਹਿ। ਹੁਣ ਮਾਂ ਨੇ ਦੱਸਿਆ, ਹੁਣ ਸੱਚ ਹੀ ਬੋਲਾਂ ਨਾ, ਮੈਂ ਤੁਹਾਡੇ ਸਾਹਮਣੇ ਝੂਠ ਤਾਂ ਨਹੀਂ ਬੋਲਣਾ। ਮਾਂ ਨੇ ਆਖਿਆ, ਖੁਦਾ ਤਾਂ ਤੇਰੇ ਵਹਿਮ ਵਿੱਚ ਨਹੀਂ ਆ ਸਕਦਾ ਜਿਹਨੂੰ ਤੂੰ ਮੰਨਣਾ ਹੈ, ਵੇ ਕੱਢ ਵਹਿਮ ਯਕੀਨ। ਉਹਨੇ ਆਖਿਆ, ਸਾਈ ਯਕੀਨ ਦਾ ਰੂਪ ਦੇ ਕੇ ਖੁਦਾ ਨੂੰ ਸਜਦਾ ਕੀਤਾ ਹੈ, ਤੇਰੇ ਯਕੀਨ ਦਾ ਨਾ ਹੀ ਤਾਂ ਖੁਦਾ ਹੈ, ਤੂੰ ਕਿੱਥੇ ਲੱਭਦਾ ਫਿਰ? ਵੇ ਕੱਢ ਵਹਿਮ ਯਕੀਨ ਦਾ ਰੂਪ ਦੇ ਕੇ ਹੱਕ ਬੰਦਗੀ ਇੰਝ ਅਦਾ ਕੀਤਾ ਹੈ, ਉਹ ਹੁਸਨ ਇਸ਼ਕ ਨੂੰ ਬਾਤ ਨੂੰ ਕੱਢ ਕੇ ਤੇ ਪੱਥਰ ਮੂਰਤੀ ਵਿੱਚ ਵਸਾ ਦਿੱਤਾ, ਵੇ ਮੌਜੀ ਦਿਲੋਂ ਯਕੀਨ ਦੀ ਲਹਿਰ ਉੱਠੀ, ਅਸਾਂ ਮੂਰਤੀ ਰਾਮ ਬਣਾ ਦਿੱਤਾ। ਆਖਿਆ, ਤੂੰ ਤਾਂ ਆਖੇ ਇੱਥੋਂ ਬੋਲ, ਤੂੰ ਉੱਥੋਂ ਬੋਲਦਾ, ਤੂੰ ਰਮਗਨ ਤੁਰ ਪਿਆ। ਕੱਢ ਵਹਿਮ ਯਕੀਨ ਦਾ ਰੂਪ ਦੇ ਕੇ ਹੱਕ ਬੰਦਗੀ ਇੰਝ ਅਦਾ ਕੀਤਾ ਹੈ, ਹੁਸਨਿਸ਼ ਨੂੰ ਬਾਤ ਨੂੰ ਕੱਢ ਕੇ ਤੇ ਪੱਥਰ ਮੂਰਤੀ ਵਿੱਚ ਵਸਾ ਦਿੱਤਾ, ਵੇ ਮੌਜੀ ਦਿਲੋਂ ਯਕੀਨ ਦੀ ਲਹਿਰ ਉੱਠੀ, ਅਸਾਂ ਮੂਰਤੀ ਰਾਮ ਬਣਾ ਦਿੱਤਾ। ਇਸੇ ਜਿਸਮ ਅਜ਼ੀਮ ਦੇ ਇਸਮ ਆਜ਼ਮ ਅਜ਼ਾਦੀਨ ਨੂੰ ਅਰਸ਼ ਤੋਂ ਲਾ ਦਿੱਤਾ ਹੈ, ਇਸੇ ਜਿਸਮ ਅਜ਼ੀਮ ਦੇ ਇਸਮ ਆਜ਼ਮ ਅਜ਼ਾਦੀਨ ਨੂੰ ਅਰਸ਼ ਤੋਂ ਲਾ ਦਿੱਤਾ ਹੈ,
ਅੱਲਾ ਕਹਿ ਕੇ ਬੰਦੇ ਨੂੰ ਬੰਦਿਆਂ ਨੇ ਉਲਟਾ ਬੰਦੇ ਦਾ ਸ਼ਾਨ ਕਢਾ ਦਿੱਤਾ। ਅੱਲਾ ਕਹਿ ਕੇ ਬੰਦੇ ਨੂੰ ਬੰਦਿਆਂ ਨੇ ਉਲਟਾ ਬੰਦੇ ਦਾ ਸ਼ਾਨ ਘਟਾ ਦਿੱਤਾ ਹੈ। ਹੁਣ ਸਜਦੇ ਦਾ ਜੀ ਮਾਂ ਨੇ ਦੱਸ ਦਿੱਤਾ, ਵੇਖੀਏ ਮਾਂ ਨੇ ਦੱਸਿਆ ਵੀ ਦੋਵੇਂ ਹੱਥ ਗੋਡੇ ਪੱਬ ਕੋਈ ਹੱਕ ਨਹੀਂ ਆਉਂਦੀਆਂ ਅਜ਼ਮਤਾਂ ਦੀ ਜਿਸ ਮਾਂ ਦਾ ਹੱਕ ਅਦਾ ਕੀਤਾ। ਹੁਣ ਮਾਂ ਜਿਵੇਂ ਸਮਝਾਉਂਦੀ ਖੈਰ ਹੋਵੇਗੀ, ਹੁਣ ਜਿਵੇਂ ਮਾਂ ਸਮਝਾਉਂਦੀ ਉਵੇਂ ਹੀ ਗਵਾਇਤ ਬਦਲ ਗਈ ਵੀ ਦੁੱਧ ਬੁੱਧ ਜੇ ਸੁੱਧ ਨਾ ਦੁੱਧ ਸਿੱਖੀ। ਮਾਂ ਦੇ ਦੁੱਧ ਤੇ ਬੁੱਧ ਜਾਂਦੀ, ਉਹਨੇ ਕਿਹਾ ਤੇਰੀ ਮੱਤ ਕੇ ਤੇ ਚਲੀ ਗਈ, ਮੈਂ ਮਾਂ ਨੂੰ ਛੱਡ ਕੇ ਤੇ ਗੁਰਾ ਮੋਹ ਟੁੱਟ ਪਿਆ। ਵੇ ਦੁੱਧ ਬੁੱਧ ਜੇ ਸੁੱਧ ਨਾ ਦੁੱਧ ਸਿੱਖ ਆਪ ਉਧਰਿਆ ਵਕਤ ਗਵਾਏਗਾ ਤੂੰ, ਆਪ ਉਧਰਿਆ ਵਕਤ ਗਵਾਏਗਾ ਤੂੰ, ਕਦੀ ਆਪ ਸੰਗ ਮੇਰੀਆਂ ਯਾਦ ਗੱਲਾਂ ਹੱਥ ਮਲੇਗਾ ਤੇ ਪਛੋਤ ਆਏਗਾ ਤੂੰ। ਵੇ ਜਾਣ ਬੁੱਝ ਜੇ ਹੂਰਾਂ ਦੇ ਹੱਥ ਆਇਓ, ਜਾਨੀ ਯਾਦ ਰੱਖ ਬੜਾ ਪਛਤਾਏਗਾ ਤੂੰ, ਉੱਥੇ ਕੋਈ ਫਰਿਆਦ ਨਾ ਸੁਣੇ ਤੇਰੀ ਵੀ ਐਵੇਂ ਜਾਣ ਅਜ਼ਾਬ ਵਿੱਚ ਪਾਏਗਾ ਤੂੰ। ਤੇ ਹੂਰਾਂ ਵਿੱਚੋਂ ਨਹੀਂ ਉਹ ਜੰਮਣੇ ਪੁੱਤਣ ਖੀਵੇ ਕਿੱਥੋਂ ਸੂਰਮੇ ਪੁੱਤ ਖੜਾਏਗਾ ਤੂੰ। ਕਦੀ ਆਪ ਸੰਗ ਮੇਰੀਆਂ ਯਾਦ ਗੱਲਾਂ ਹੱਥ ਮਲੇਗਾ ਤੇ ਪਛੋਤ ਆਏਗਾ ਤੂੰ। ਵੇ ਜਾਣ ਬੁੱਝ ਜੇ ਹੂਰਾਂ ਦੇ ਹੱਥ ਆਇਓ, ਜਾਨੀ ਯਾਦ ਰੱਖ ਬੜਾ ਪਛਤਾਏਗਾ ਤੂੰ, ਉੱਥੇ ਕੋਈ ਫਰਿਆਦ ਨਾ ਸੁਣੇ ਤੇਰੀ ਵੇ ਐਵੇਂ ਜਾਣ ਅਜ਼ਾਬ ਵਿੱਚ ਪਾਏਗਾ ਤੂੰ। ਤੇ ਹੂਰਾਂ ਵਿੱਚੋਂ ਨਹੀਂ ਜੰਮਣੇ ਪੁੱਤ ਅਣਖੀ ਵੇ ਕਿੱਥੋਂ ਸੂਰਮੇ ਪੁੱਤ ਖੜਾਏਗਾ ਤੂੰ। ਹੂਰਾਂ ਵਿੱਚੋਂ ਨਹੀਂ ਜੰਮਣੇ ਬੋਲਣ ਕਾਕਾ ਹੀ ਕੋਣੀ ਹੋਣਾ ਉੱਥੇ ਸੱਚੀ ਮੈਨੂੰ ਸੱਚੀ ਸੁਣਾਉਣੀ। ਹੂਰਾਂ ਵਿੱਚੋਂ ਨਹੀਂ ਜੰਮਣੇ ਪੁੱਤ ਅਣਖੀ ਵੇ ਕਿੱਥੋਂ ਸੂਰਮ ਪੁੱਤ ਖੜਾਏਗਾ ਤੂੰ। ਤੇ ਮੇਰੀ ਤਾਂ ਇੱਕ ਨਹੀਂ ਮਾਣ, ਬਹਾਦਰਾਂ ਨੂੰ ਜਿਉ ਜਾਮਾ ਦੱਸ ਕਿਵੇਂ ਬਣਾਏਗਾ ਤੂੰ। ਮੇਰੀ ਇੱਕ ਨਹੀਂ ਮਾਣ, ਬਹਾਦਰਾਂ ਨੂੰ ਜਿਉ ਜਾਮਾ ਦੱਸ ਕਿਵੇਂ ਬਣਾਏਗਾ ਤੂੰ। ਉਹ ਭੁੱਲ ਜਾਏਗਾ ਚੱਸ ਕੇ ਬਾਤਾਂ ਦੀ, ਜ਼ਿਕਰ ਕਰੇ ਕਿ ਹੂਰਾਂ ਪਰ ਜਾਏਗਾ ਤੂੰ। ਜ਼ਿਕਰ ਕਰੇ ਕਿ ਹੂਰਾਂ ਵੱਲ ਜਾਏਗਾ ਤੂੰ, ਤੇ ਖਾਵੇਂ ਮੁਫਤ ਇਨਾਮ ਖੁਸ਼ਾਮਦਾਂ ਦਾ, ਤੇ ਹੂਰਾਂ ਸਾਹਮਣੇ ਕੀ ਸਦਵਾਏਗਾ ਤੂੰ। ਮੈਂ ਕਿਹਾ ਮਾਂ ਮੇਰੇ ਕੋਲ ਹੋ ਗਈ ਗਲਤੀ, ਮੈਨੂੰ ਦੱਸਿਆ ਮੁੱਲਾ ਨੇ, ਮੈਨੂੰ ਕੀ ਹੋਰ ਕਰ ਜਦੋਂ ਮੈਂ ਆਖੇ ਨਾ ਲੱਗਦਾ ਗਲਤੀ ਦੀ ਮਾਫ਼ੀ। ਮੈਂ ਗੱਲ ਕਰ ਦਿੱਤੀ ਸੁਣੀ ਸੁਣਾਈ, ਹੁਣ ਤੂੰ ਮੈਨੂੰ ਆਖ ਦਿੱਤਾ ਹੈ ਨਾ, ਅਗਾਂ ਜੇ ਇੱਕ ਵਾਰ ਨਾ ਲੈ ਕਰ ਤੈਨੂੰ ਛੱਡ ਕੇ ਜਾਣ ਦਾ ਤੇ ਬੇਸ਼ੱਕ ਤੂੰ ਖੱਡ ਮਾਰੀ, ਪਰ ਪਿਛਲੀ ਮਾਫ਼ੀ।